ਭੋਲੇ ਆਪਣੀ ਜੇ ਨਵੀਂ ਗੱਡੀ ਆਈ ਨਾ ਇਮੇਜ ਜਿਹੜੀ ਨਵੀਂ ਆਈ ਨਾ ਉਹ 'ਚ ਨੈਵੀਗੇਟਰ ਵੀ ਲੱਗਾ। ਨੈਵੀਗੇਟਰ ਵੀ ਐਵਰੇਜ 25। ਅੱਛਾ ਹਾਂ ਭਾਜੀ 25 ਨਹੀਂ ਆ, ਉਹਦੀ 22 ਐਵਰੇਜ ਹੈਗੀ ਜੇ। ਭਾਜੀ ਭਾਵੇਂ 22 ਦਿੰਦਾ, ਕਲੇਮ ਤੇ 25 ਕਰਦੇ ਆ ਨਾ। ਹੋਰ ਸੁਣ, ਇਹਨੂੰ ਪਤਾ ਹੈ ਨਹੀਂ ਯਾਰ। ਚੰਗੀ ਆਪਣੀ BMW ਆ, BMW 5X। ਹਾਂ ਐਵਰੇਜ ਉਹਦੀ ਹੈ 16-17। ਐਵਰੇਜ 16 ਦਿੰਦੀ। ਓਹੋ ਪਾਵਰ ਉਹਦੀ 3500 ਸੀਸੀ ਹੈ ਨਾ। 3500 ਭਾਜੀ ਉਹ 3000 ਸੀਸੀ ਹੈ, 3500 ਨਹੀਂ ਹੈਗੀ। ਪਾਵਰ 3500 ਹੋਵੇ ਭਾਵੇਂ 3000 ਹੋਵੇ, ਤੁਹਾਨੂੰ ਪਤਾ ਨਹੀਂ ਐਵੇਂ ਬੋਲੀ ਜਾਂਦੇ ਹੋ। ਤੈਨੂੰ ਪਤਾ ਨਹੀਂ ਇਹ ਗੱਲ। ਲੈਕਸਸ 350 ਆਇਆ। ਓਏ ਕੀ ਹੀ ਬਾਤ ਆ। ਮੁੰਡਾ ਇਹ ਨਾਲ ਉਹ ਦੱਸਦਾ ਵਾਹ ਲੈਕਸਸ ਦੀ ਗੱਲ ਹੀ ਗਿਆ 350 ਦਾ। ਜੇ ਗੱਡੀ ਲੈਣੀ ਹੈ ਹਾਂ ਹਮਰ ਲੋ। ਹਮਰ ਜੈਜੀ ਕੋਲ ਵੀ ਆਪਣੇ ਹੈਗੀ ਆ, ਉਹ ਭਾਜੀ ਕੋਲ ਹੈਗੀ ਕ੍ਰਿਕਟ ਵਾਲੇ ਕੋਲ ਯਾਰ। ਭਾਜੀ ਇੱਕ ਮਿੰਟ ਮੈਂ ਬੋਲਾਂ, ਹਮਰ ਇੰਡੀਆ ਜਾ ਹੀ ਨਹੀਂ ਸਕਦਾ। ਨਹੀਂ ਆ ਤਾਂ ਜਾਂਦੀ ਏ, ਪਰ ਗੱਲ ਇਹ ਲੈਣ ਦਾ ਫਾਇਦਾ ਕਿ ਤੇਲ ਬਹੁਤ ਖਾਂਦੀ ਹੈ। ਤੇਲ ਖਾਂਦੀ ਹੈ, ਜਿਹੜਾ ਪੈਸਾ ਦਿੱਤਾ ਪਰਮਾਤਮਾ ਨੇ, ਫਿਰ ਤੇਲ ਦਾ ਕੀ ਚੱਕਰ ਹੈ। ਆਹੋ ਟੌਰ ਤੇ ਬਣਾਉਣੀ ਹੈ। 8 ਐਵਰ ਦਿੰਦੀ ਹੈ ਨਾ। ਹਾਂ 8 ਐਵਰ ਦਿੰਦੀ ਹੈ ਨਾ ਭਾਜੀ। ਹਾਂਜੀ ਹਾਂਜੀ। ਫੇਰ ਯਾਰ ਜੇ ਬੰਦੇ ਨੇ ਪੰਗਾ ਲਾਣੀ, ਖਰਚੇ ਦੀ ਪਰਵਾਹ ਕਰਨੀ। ਇਹ ਗੱਲ ਤਾਂ ਮੰਨਦੇ ਆ, ਪਰ ਅੱਜ ਕੱਲ ਤਾਂ ਮਰਸੀਡੀ ਬਹੁਤ ਚੱਲਦੀ ਆ। ਉਹ ਮਰਸੀਡੀ ਦੀ ਕਿਤੇ ਰਾਈਡ ਲਵੇ ਨਾ, ਉਹ ਮਸੜੀ ਪਤਾ ਕੀ ਹੁਣ ਪੁਰਾਣਾ ਰਿਵਾਜ ਹੋ ਗਿਆ। ਕਿਉਂ? ਬਹੁਤ ਜ਼ਿਆਦਾ ਲੋਕੀ ਜਿਹੜਾ ਕਹਿੰਦਾ ਮੈਂ ਮਸੜੀ ਹੈਗੀ, ਮੇਰੇ ਕੋਲ ਮਸੜੀ ਹੈਗੀ। ਅਗਰ ਗੱਡੀ ਲੈਣੀ ਹੈ ਨਾ, ਤੈਨੂੰ ਸਹੀ ਗੱਲ ਦੱਸਾਂ, ਮਰੂਤੀ ਦੀ ਗੱਡੀ ਜਿਹੜੀ ਮਰਜ਼ੀ ਲੈ ਲਓ। ਉਹਦਾ ਪਤਾ ਕੀ ਹੁੰਦਾ, ਮਰੂਤੀ ਦੀ ਗੱਡੀ ਸਰਵਿਸ ਮਿਲ ਜਾਂਦੀ ਹੈ, ਉਹਦਾ ਖਰਚਾ ਵੀ ਨਹੀਂ ਹੈਗਾ। ਰਿਪੇਅਰ ਦੀ ਬਹੁਤੀ ਪ੍ਰੋਬਲਮ ਹੈ ਨਹੀਂ, ਖਰਚਾ ਵੀ ਭਾਜੀ ਹੈ ਨਹੀਂ ਨਾ ਇਹਦਾ। ਅੱਜ ਕੱਲ ਜ਼ਮਾਨਾ ਗਿਆ ਮਰੂਤੀ ਦਾ। ਜੋ ਮਰਸਡੀਜ਼ ਹੈ ਨਾ, ਉਹ ਮਰਸਡੀਜ਼ ਹੀ ਹੈ। ਵਾਕਈ ਗੱਲ ਸਹੀ ਆ। ਭੋਲੇ ਪਤਾ ਕੀ ਚੱਕਰ ਹੈਗਾ, ਗੱਡੀ ਉਹ ਲਓ ਜਿਹੜੀ ਕੰਫਰਟੇਬਲ ਹੋਵੇ, ਅੱਗੇ ਲੈਗ ਸਪੇਸ ਹੋਵੇ। ਪੈਰ ਹੀ ਫਸੇ ਰਹਿਣ ਕੀ ਫਾਇਦਾ, ਪੈਰ ਹੀ ਥੱਕੇ ਰਹਿਣ ਉਹਦਾ ਕੀ ਫਾਇਦਾ। ਵੈਸੇ ਇੱਕ ਗੱਲ ਆ, ਮਰਸੀਡੀ ਜੇ 5 ਬੰਦੇ 7 ਵੀ ਬਹਿ ਜਾਣ। ਇਹ ਕਿਹੜਾ ਬਾਹਰ ਦੀ ਕੰਟਰੀ ਹੈ। ਪਰ ਮਰਸੀਡੀਜ਼ ਭਾਜੀ ਚਲਾਨ ਹੋ ਜਾਂਦਾ ਜੇ 7 ਬੰਦੇ ਬਹਿਣ ਨਾ, ਚਲਾਨ ਹੋ ਜਾਂਦਾ ਜੇ। ਭਾਜੀ ਮਰਸੀਡੀਜ਼ ਦੇ ਅੱਗੇ 에ਅਰ ਬੈਗ ਲੱਗੇ ਆ। ਲੈ ਛੱਡ ਤੂੰ ਯਾਰ, ਮੈਨੂੰ ਪਤਾ ਕੀ ਆ। ਬਿੱਲ ਦੇ ਯਾਰ, ਚਲੀਏ। ਆ ਰੋਟੀ ਭਾਜੀ ਵੈਸੇ ਤੁਹਾਡੇ ਕੋਲ ਕਿਹੜੀ ਗੱਡੀ ਆ? ਮੇਰੇ ਕੋਲ ਜੀ ਵੈਗਨ ਆਰ ਹੈ ਜੀ। ਉਹ ਵੈਗਨਾ ਓਕੇ ਭਾਜੀ ਵੇ ਚੰਗਾ। ਸ਼ੇਖਰ ਕਹਿੰਦੀ ਏ ਚਿੱਤਰੀ ਪੈ ਗਈ ਕੇਲੇ ਨੂੰ, ਰੰਨਾ ਤੋਂ